اعوذ باللہ من الشیطان الرجیم بسم اللہ الرحمن الرحیم برادران طریقت بندائے ناچیز خادم آستانہ علی اچورا شریف درجہ بدرجہ تمام بزرگوں عزیز عزیزوں جہاں جہاں تک میری آواز جاتی ہے سب کی خدمت میں سلام عرض کرتا ہوں. السلام علیکم ورحمۃ اللہ وبرکاتہ. دوستان محترم، ماشاءاللہ حضرت صاحب نے، سید اختر صاحب نے بہت ہی خوبصورت، میرے لیے گنجائش نہیں چھوڑی. ایک تو گنجائش کی جگہ ہوتی ہے تو وہ نہیں ہے، ویسے ہی کسی آخیا سی. دیکھو نا جتنی چنگی انہیں تقریر کی تھی وہ یہ کرارے پکوڑے بھی آ گئے ماشاء اللہ. جڑی تساں کی عرض کرنی چاہنا، میں سب تو پہلی گل یہ گی، سب تو پہلی گل جڑی گل میں سمجھنا، گلیں دو تین چار ہی ہو سن پر کم نہیں ہو سن کم نہیں. پہلی گل تو یہ ہے کہ ادھر میری گل سنی کہ نہیں، جلے نبی علیہ الصلوۃ والسلام سن 40 سال دے ہوئے، کتنی سالاں دے 40 سال. کوشش کرسا کہ کچھ گل بن جاوے پر گنجائش کوئی نہیں. جدو 40 سالاں دے ہوئے اللہ تعالیٰ سن حکم کیتا، حکم دیتا کہ میرے محبوب ہوں خبے ختم نبوت دا اعلان کر دے. کہ کر دے اعلان کر دے. یہ جڑے مکے دے سارے پنگ بند بندے بڑے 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 ہیں کافر مشرک سارے کٹھے، ابو جہل بھی بچے، یہ جڑا ابلیس ہے یہ بھی بچے ہیں. آپ سن ختم نبوت دا اعلان کیتا ہے، ختم نبوت دا اعلان کیتا، میرے بارے بھی تساں دا کی خیال ہے؟ میرے بارے تساں دا کی خیال ہے؟ انہاں سارے گل آخی تسی صادق بھی ہو امین بھی ہو. کیا آخیا؟ امین بھی ہو. ہوں مینوں اس گلا دی سمجھ نہیں آتی، قبر وچ بھی جاؤ پہلا سوال ہے من ربو کا، دعا سوال ہے من دینوں کا، تیسرا سوال ہے یہ اشارہ کر کے ہیں جی عہد دے بارے کی خیال ہے، ما کنتا تک عہد دے بارے کی خیال ہے، او قبر وچ بھی پہلا سوال ہے اس دے بارے کی خیال ہے، نبی علیہ الصلوۃ والسلام دے بارے کی خیال ہے، ختم نبوت پر بھی پہلا سوال ہے کہ انہوں دے بارے کی خیال ہے. ہوں تسی خود سوچو قبر وچ بھی پہلا سوال ہے آخری سوال ہے، ٹھیک ہے، اور ادھر ختم نبوت والے پاسے بھی آخری سوال یہی. ہوں ذرا توجہ فرماؤ، نبی علیہ الصلوۃ والسلام نو ہٹا کے ایک طرف رکھو، ایک پاسے رکھ دیو، انہوں دی تشان ہی کوئی نہیں کی ہے. سب تو پہلے آئے آدم علیہ السلام، سب تو آخر پر کون آئے؟ میں تساں آخیا نبی علیہ الصلوۃ والسلام نو پاسے رکھ دیو، او پہلا جڑا آدم علیہ السلام آئے نو وی بن باپ، آخری آئے نو وی بن باپ. گل ہی نہیں سمجھ آئی تساں نو، تسی بھی انہاں مولویاں نال ہو گئے ہو، او پہلا آیا بن باپ آخری آیا بن باپ، ہے پہلا بھی بن باپ آخری بھی بن باپ. او انہاں مولویاں نو کی پتہ ہے محمد کی چیز ہے؟ انہاں نو پتہ ہی نہیں، سمجھ ہی نہیں ہے محمد کی چیز ہے، اودی کی شان ہے ہے. پہلا بھی جڑا بن باپ ہے، آخری بھی بن باپ، وچ ساڈی سرکار آقا علیہ الصلوۃ والسلام، انہاں نوں سمجھ نہیں او کی چیز ہے، کی شان ہے، انہاں دی کی مقام ہے. اے عمران خان نوں، خان صاحب نوں میں توجہ دلواناں، ایوب خان نے دور وی چینی چار آنے مہنگی ہوئی سی، 5 پیسے. کتنے پیسے؟ او اللہ دیا بندیا، میں خود آپ خود خریدا رہا 2 روپے روٹی، اے نواز شریف تے شہباز شریف دے دور وچ ہے 2 روپے روٹی، وہ آئی روٹی 15 روپے دی، نان 18 روپے دا، روٹی 15 روپے دی نان ہے وہ آئی ہے. نہیں تینو سمجھ نہیں آئی کہ مہنگائی ہے؟ تو کہڑے پاسے جل دے ہے، کہڑے پاسے ٹرنا پے، آئیے بھی تینو سمجھ نہیں آئی ہے نا، نہیں آئی ہے.
ਉਹ ਚੀਨੀ ਚੀਨੀ ਜਿਹੜੀ ਚਾਰ ਆਨੇ ਮਹਿੰਗੀ ਹੋਈ ਸੀ ਉਹ ਅਯੂਬ ਨੂੰ ਲਾ ਕੇ ਪਰੇ ਕਰ ਛੋੜੀ ਉਹ ਪੂਰਾ ਬੋਰਚੀ ਖਾਨਾ ਤੂੰ ਆਈ ਜਾਏ ਕਰ ਲਿਆ ਅੱਲਾ ਦਿਆ ਬੰਦਿਆ ਪੂਰਾ ਕਿਚਨ ਕਿਚਨ ਪੂਰਾ ਤੂੰ ਆਈ ਜਾਏ ਕਰ ਲਿਆ ਆਈ ਜਾਏ ਹੈ ਤੈਨੂੰ ਸਮਝ ਨਹੀਂ ਆਈ ਨਹੀਂ ਆਈ ਅਹੀਂ ਵੀ ਨਹੀਂ ਆਈ ਅਹੀਂ ਵੀ ਨਹੀਂ ਸਮਝ ਆਈ ਤੂੰ ਕੀ ਕਰ ਸਟਿਆ ਗਾ ਇਸ ਕੂਮ ਤੇ ਰਹਿਮ ਖਾ ਰਹਿਮ ਹੈ ਰੱਬ ਦੀ ਬਾਰਗਾਹ ਵਿੱਚ ਵੀ ਅਰਜ਼ ਕਰਦਾ ਹੈ ਤੇ ਰੱਬ ਦੇ ਰਸੂਲ ਤੇ ਮਹਿਬੂਬ ਦੀ ਬਾਰਗਾਹ ਵਿੱਚ ਰਹਿਮ ਦੀ ਅਰਜ਼ ਕਰਦਾ ਤੈਨੂੰ ਵੀ ਮਸ਼ਰਾ ਦੇਣਾ ਕੁਝ ਤੂੰ ਵੀ ਮੇਰੇ ਮਸ਼ਰੇ ਤੇ ਥੋੜ੍ਹਾ ਜਿਹਾ ਅਮਲ ਕਰ ਲੈ ਫਿਰ ਤਾਂ ਗੱਲ ਬਣਦੀ ਹੈ ਉਹ ਤੈਨੂੰ ਸੈਨਟ ਵੀ ਦੇ ਬੈਠਿਆ ਅੱਲਾ ਦੀਆਂ ਬੰਦਿਆ ਗਿਲਗਿਤ ਬਲਤਸਤਾਨ ਵੀ ਤੈਨੂੰ ਦੇ ਬੈਠਿਆ ਅੱਲਾ ਦੀਆਂ ਬੰਦਿਆ ਆਜ਼ਾਦ ਕਸ਼ਮੀਰ ਵੀ ਤੈਨੂੰ ਦੇ ਬੈਠਿਆ ਅੱਲਾ ਦੀਆਂ ਬੰਦਿਆ ਆਈਆਂ ਉਹ ਦਿੱਲੀ ਉੱਤੇ ਜਿਹੜਾ ਝੰਡਾ ਲੱਗ ਸੀ ਉਸ ਵਿੱਚ ਵੀ ਤੁਹਾਡੀ ਇਹ ਕਰਕੇ ਕੋਈ ਲਕੀਰ ਸ਼ਕੀਰ ਛਿੱਕੀ ਨਹੀਂ ਕੋਈ ਹੁਣ ਤਾਂ ਥੋੜ੍ਹਾ ਜਿਹਾ ਕੋਈ ਖਿਆਲ ਕਰ ਸਕ ਮੈਂ ਇੱਧਰ ਮੇਰੀ ਗੱਲ ਸੁਣੀ ਕਿ ਮੈਂ ਬੰਦਿਆਂ ਵਿੱਚ ਵੀ ਸ਼ਾਮਿਲ ਨਹੀਂ ਜਾਨਵਰਾਂ ਵਿੱਚ ਵੀ ਸ਼ਾਮਿਲ ਨਹੀਂ ਹੈ ਨਾ ਮੈਂ ਬੰਦਿਆਂ ਵੀ ਸ਼ਾਮਿਲ ਹਾਂ ਨਾ ਮੈਂ ਜਾਨਵਰਾਂ ਵੀ ਸ਼ਾਮਿਲ ਹਾਂ ਨਾ ਮੈਂ ਫਰਿਸ਼ਤੇ ਵੀ ਸ਼ਾਇਰ ਸ਼ਾਮਿਲ ਹਾਂ ਨਾ ਨੂਰੀ ਨਾ ਨਾਰੀ ਨਾ ਹਾਕੀ ਕਿਸੇ ਵਿੱਚ ਸ਼ਾਮਿਲ ਨਹੀਂ ਇੱਕ ਦਰਵੇਸ਼ ਹਾਂ ਦਰਵੇਸ਼ ਦਰਵੇਸ਼ ਹੁਣ ਮੈਨੂੰ ਇਹ ਗੱਲ ਦੱਸੋ ਦਰਵੇਸ਼ ਦਰਵੇਸ਼ ਵਿੱਚ ਤੇ ਪੀਰ ਵਿੱਚ ਕੀ ਫਰਕ ਹੈ ਦਰਵੇਸ਼ ਵਿੱਚ ਪੀਰ ਵਿੱਚ ਕੀ ਫਰਕ ਹੈ ਉਹ ਜਿਹੜਾ ਪੀਰ ਹੁੰਦਾ ਇਹ ਫਲ ਹੁੰਦਾ ਫਲ ਜਿਸ ਤਰ੍ਹਾਂ ਅੰਬੇ ਮਾਲਟਾ ਨਾਰ ਕੇਲਾ ਫਲ ਹੁੰਦਾ ਪੀਰ ਫਲ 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 ਹੁੰਦਾ ਦਰਵੇਸ਼ ਕੀ ਹੁੰਦਾ ਦਰਵੇਸ਼ ਜੜ ਹੁੰਦੀ ਫਲ ਤਾਂ ਤੁਸੀਂ ਚੁੱਕ ਕੇ ਖਾ ਛੋੜਨੇ ਹੋ ਹੈ ਖਾ ਛੋੜਨੇ ਹੋ ਜੜ ਵਾਲੇ ਪਾਸੇ ਕਰੀ ਤੁਸੀਂ ਜਾਂਦੇ ਹੀ ਨਹੀਂ ਤੁਸੀਂ ਤਾਂ ਜੜਾਂ ਵਿੱਚ ਜੜਾਂ ਨੂੰ ਪਾਣੀ ਨਹੀਂ ਦਿੰਦੇ ਪਏ ਹੋ ਉਹ ਜੜਾਂ ਨੂੰ ਤੁਸੀਂ ਤੇਲ ਦਿੰਦੇ ਪਏ ਹੋ ਤੇਲ ਤੇ ਤੇਜ਼ਾਬ ਦਿੰਦੇ ਪਏ ਹੋ ਇਸ ਜੜ ਦਾ ਖਿਆਲ ਕਰੋ ਦਰਵੇਸ਼ ਇੱਕ ਜੜ ਹੁੰਦੀ ਜੜ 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 ਔਰ ਦੂਸਰੀ ਗੱਲ ਹੈਗੀ ਇਹ ਵੀ ਹੋਰ ਨਾ ਸੁਣ ਕੇ ਲਓ ਜਿਹੜੀ ਤੁਸੀਂ ਨੂੰ ਅਰਜ਼ ਕਰਨ ਲੱਗਾ ਤੁਹਾਡੇ ਅੱਗੇ ਅਰਜ਼ ਕਰ ਰਿਹਾ ਸਾਂ ਨਾ ਇਸਲਾਮ ਨੂੰ ਅਰੂਜ ਲਬਸੀ ਪਾਕਿਸਤਾਨ ਨੂੰ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਨਾ ਕੋਈ ਚੀਜ਼ ਨਹੀਂ ਟੇੜੀ ਹੁੰਦੀ ਪਾਕਿਸਤਾਨ ਦੀ ਨਾ ਹੋ ਸਕਣੀ ਨਾ ਹੋ ਸੀ ਮੇਰੀ ਗੱਲ ਦੀ ਸਮਝ ਆਈ ਜਾਂ ਨਹੀਂ ਆਈ ਇੱਕ ਚੀਜ਼ ਜਿਹੜੀ ਕਹਿੰਦਾ ਪਿਆ ਇਸਲਾਮ ਦਾ ਰੂਜ ਇਸੀ ਪਾਕ ਧਰਤੀ ਤੋਂ ਇਸੀ ਤੋਂ ਇਸੀ ਜਿਸ ਉੱਤੇ ਅਸੀਂ ਬੈਠੇ ਦੇ ਹਾਂ ਜਿੱਥੇ ਅਸੀਂ ਬੈਠੇ ਦੇ ਹਾਂ ਇਸਲਾਮ ਦਾ ਰੂਜ ਇਸੀ ਜਗ੍ਹਾ ਤੋਂ ਇਸੀ ਜਗ੍ਹਾ 'ਤੇ ਇਸਲਾਮ ਦਾ ਜਿਹੜਾ ਰੂਜ ਹੈ ਇਸੀ ਔਰ ਦੂਸਰੀ ਗੱਲ ਤੁਹਾਨੂੰ ਇਹ ਵੀ ਦੱਸੇ ਮਾਂ ਗਜ਼ਬਾ ਹਿੰਦ ਸ਼ੁਰੂ ਹੋ ਚੁੱਕਿਆ ਦਾ ਸ਼ੁਰੂ ਕੀ ਹੋ ਚੁੱਕਿਆ ਸ਼ੁਰੂ ਹੋ ਚੁੱਕਿਆ ਹੁਣ ਮੈਨੂੰ ਕੋਈ ਗੱਲ ਕਰਨ ਦਿਓ ਨਾ ਬਹਿ ਜਾਓ ਹੁਣ ਕੋਈ ਚੀਜ਼ ਨਹੀਂ ਆਣਨੀ ਸ਼ੁਰੂ ਹੋ ਚੁੱਕਿਆ ਕੀ ਹੋ ਚੁੱਕਿਆ ਸ਼ੁਰੂ ਹੋ ਚੁੱਕਿਆ ਇਹ ਤੁਹਾਡੀ ਸ਼ਾਹਰਾਹ ਕੋਲੋਂ ਕਰੀਬ ਹੈ ਸ਼ਾਹਰਾਹ ਕੋਲੋਂ ਕਰੀਬ ਹੈ ਗਜ਼ਬਾ ਹਿੰਦ ਗਜ਼ਬਾ ਹਿੰਦ ਪਤਾ ਕਿੱਥੋਂ ਸ਼ੁਰੂ ਹੋਇਆ ਕਾਰਗਿਲ ਤੋਂ ਸ਼ੁਰੂ ਹੋਇਆ ਔਰ ਇਹ ਗੱਲ ਵੀ ਤੁਹਾਨੂੰ ਦੱਸਾਂ ਇੱਕ ਹੋਰ ਭਲਾ ਇਹ ਜਿਹੜੀ ਗੱਲ ਤੁਹਾਨੂੰ ਦੱਸਣ ਲੱਗਾ ਗਜ਼ਬਾ ਹਿੰਦ ਦੀ ਕਿਆਦਤ ਕੌਣ ਕਰ ਸੀ ਇਹ ਵੀ ਪਤਾ ਹੈ ਗਜ਼ਬਾ ਹਿੰਦ ਦੀ ਗਜ਼ਬਾ ਹਿੰਦ ਨਹੀਂ ਅਕਾ ਅਲੈਹਿ ਸਲਾਤੁ ਵਸਲਾਮ ਖੁਦ ਕਿਆਦਤ ਕਰ ਸਨ ਖੁਦ ਖੁਦ ਨਬੀ ਅਲੈਹਿ ਸਲਾਤੁ ਵਸਲਾਮ ਖੁਦ ਕਿਆਦਤ ਕਰ ਸਨ ਇਹ ਗੱਲ ਤੁਸੀਂ ਆਪਣੇ ਜ਼ਿਹਨ ਵਿੱਚ ਰੱਖਿਓ ਨਬੀ ਸਾਡਾ ਹਾਜ਼ਰ ਨਾਜ਼ਰ ਹੈ ਜ਼ਿੰਦਾ ਹੈ ਜ਼ਿੰਦਾ ਵੱਲਾ ਵੱਲਾ ਤੂੰ ਜ਼ਿੰਦਾ ਹੈ ਨਬੀ ਅਲੈਹਿ ਸਲਾਤੁ ਵਸਲਾਮ ਖੁਦ ਕਿਆਦਤ ਕਰ ਸਨ ਖੁਦ ਔਰ ਮਜਾਹਿਦ ਖੁਦ ਤਿਆਰ ਹੋ ਸਨ ਇੱਧਰ ਮੇਰੀ ਗੱਲ ਸੁਣ ਕੇ ਨੋ ਇਹ ਮਜਾਹਿਦ ਬੈਠੇ ਨੇ ਮਜਾਹਿਦ ਇਹ ਜਿਹੜੇ ਦਰੂਦੋ ਸਲਾਮ ਪੜ੍ਹਨੇ ਨੇ ਇੱਧਰ ਮੇਰੀ ਗੱਲ ਸੁਣੀ ਕਿ ਨਿਓ ਇਹ ਹੀ ਆਕਾ ਅਲੈਹਿ ਸਲਾਤੁ ਵਸਲਾਮ ਨੇ ਇਹ ਮੇਰੀ ਗੱਲ ਹੁਣ ਇਹ ਜਿਹੜਾ ਉਹਨਾਂ ਦਾ ਕਾਫਲਾ ਹੋਸੀ ਉਸੀ ਇਹ ਹੀ ਮਜਾਹਿਦ ਹੋਣੇ ਇਹ ਮੇਰੀ ਗੱਲ ਸੁਣ ਕੇ ਨਿਓ ਦਰੂਦ ਦੇਖੋ ਇੱਧਰ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਅੱਜ ਵੱਡੀ ਇਹ ਗੱਲ ਦੱਸਣ ਲੱਗਾ ਬਾਈ ਇਸ ਗੱਲ ਤੋਂ ਇਸ ਗੱਲ ਤੋਂ ਬਾਅਦ ਮੈਂ ਗੱਲ ਕੋਈ ਨਹੀਂ ਕਰਨੀ ਜਿਹੜਾ ਅੱਲਾਹ ਤਾਲਾ ਦਾ ਜਿਹੜਾ ਘਰ ਹੈ ਨਾ ਘਰ ਘਰ ਜਿਸ ਨੂੰ ਅਸੀਂ ਅਰਸ਼ੇ ਮਹੱਲਾ ਕਹਿੰਦੇ ਹਾਂ ਜਿਹੜਾ ਉਹਦਾ ਘਰ ਹੈ ਜਿਸ ਨੂੰ ਅਸੀਂ ਅਰਸ਼ੇ ਮਹੱਲਾ ਕਹਿੰਦੇ ਹਾਂ ਅਰਸ਼ੇ ਮਹੱਲਾ ਜਿਸ ਨੂੰ ਕਹਿੰਦੇ ਹਾਂ ਹੈ ਉਹ ਪਹਿਲੇ ਬਹੁਤ ਸਾਰੀਆਂ ਫਰਿਸ਼ਤੀਆਂ ਸੁਣ ਕੋਈ ਸਾਹਬ ਹੀ ਨਹੀਂ ਹੈਗਾ ਉਹਨਾਂ ਚੁੱਕਿਆ ਦਾ ਸੀ ਹੈ ਅੱਲਾਹ ਤਾਲਾ ਤੱਕਿਆ ਇੰਨੇ ਫਰਿਸ਼ਤੇ ਇਸ ਖਮਾ ਉੱਤੇ ਅੱਲਾਹ ਤਾਲਾ ਉਹਨਾਂ ਨੂੰ ਆਖਿਆ ਕਹਿੰਦੇ ਕਿ ਜਿਹੜੇ ਤੁਸੀਂ ਇਹ ਜਿਹੜੇ 20-25-30 ਲੱਖ ਜਾਂ 1000 ਜਿਹੜੇ ਫਰਿਸ਼ਤੇ ਹੋ ਨਾ ਇਹ ਮੇਰੀ ਗੱਲ ਛੋੜ ਦਿਓ ਸਿਰਫ 4 ਫਰਿਸ਼ਤੇ ਮੇਰੇ ਘਰ ਨੂੰ ਝਾਸਨ ਫਰਿਸ਼ਤੇ ਹਰਿਆਨ ਹੋ ਗਏ ਰਿਆਨ ਪਰੇਸ਼ਾਨ ਹੋ ਗਏ ਮੇਰੇ ਘਰ ਨੂੰ 4 ਫਰਿਸ਼ਤੇ ਸਿਰਫ ਫਿਰ ਮੇਰੀ ਗੱਲ ਸੁਣੀ ਇਸ ਘਰ ਨੂੰ ਚੁੱਕ ਸਨ ਫਰਿਸ਼ਤੇ ਆਪ ਪਰੇਸ਼ਾਨ ਹੈਰਾਨ ਹੈਰਾਨ
اللہ تعالیٰ سن فرمایا چار جڑے فرشتے گئے اے میرے محبوب تے درود پڑھ دے رسن تے کار چک رکھسن. اوے اللہ دیو بندیو خدا دا خوف کھاؤ خوف کھاؤ. تساں پتہ ہی نہیں اس گل دا درود اندر کتنی برکت ہے درود اندر کتنی طاقت ہے تساں اس گل دا پتہ ہی نہیں پتہ ہی نہیں. تسی ہوش وچ نہیں ہوئے ہو درود پڑھسن اے کار میرا چک کے رکھسن اے تھکن وی نہیں لگن اے چکن وی نہیں لگن اے بہن وی نہیں لگن. اسی اتے درود شریف این پڑھی جاسن تے میرا جڑا عرش محلہ جڑا میرا تاخت ہے اے چکے رکھسن. میں تساں نوں دعوت دے داں اے میری دعوت نہیں اے میرے نبی علیہ الصلوۃ والسلام آقا علیہ الصلوۃ والسلام دی دعوت ہے. ہاں میری امت تے جس ویلے بھی کوئی سخت ٹائم آسی برا وقت آسی جس ویلے میری امت بہ جیسی جد بھی اٹھسی قرآن نے سارے اٹھسی. اے میرا پیغام نہیں میرے نبی دا پیغام ہے. صبح نماز دے بعد قرآن نی تلاوت بھی کرو تلاوت بھی کرو اور آقا علیہ الصلوۃ والسلام تے درود و سلام بھی بھیجو. اور میں تساں نوں ایک گل دس دواں جس ویلے ادھر میری گل سنی کہ چین دے قدم نہیں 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 رکتے نہیں رکتے رک ہی نہیں سکتے. چین ہر چیز چک کے لے جاسی. اسی جگہ تے بہ کے میں تساں نوں یہ گل آخیا ہے اسی جگہ تے چین نی نبی علیہ الصلوۃ والسلام نی چین تے نوازش ہو گئی. آخری یہ گل ہوئی نوازش ہو گئی. آپ نے اگر کوئی چیز لینی ہے تو چین کے پاس جائیں. کس کے پاس جائیں؟ چین کے پاس. کیوں چین کو جاؤ؟ ہوں ذرا اس پر گل سنو. نبی علیہ الصلوۃ والسلام کو ایک شخص حاضر ہویا صحابی انہوں نے حاضر ہویا حضور میرے بچے بھوکے میں تکلیف ہوں کچھ مہربانی کیتی جاوے. کیا کیتی جاوے؟ مہربانی کیتی جاوے. نبی علیہ الصلوۃ والسلام سن اس نے مشورہ نہیں دیتا حکم دیتا کہ میرے نال ایک پیار کرنے والا میرے نال ایک پیار کرنے والا نہ اس دا آسمان غنی اس دے دروازے تے جا دروازہ کھڑکائیں تو تینوں انشاءاللہ مالو مال کر دے سی. ہے وہ شخص گیا آسمان غنی رضی اللہ تعالیٰ دے دروازے تے جا کے دروازہ کھڑکایا اندروں آواز آندی پئی لڑائی جھگڑے دی اس کان لائے اینج کر کے کان لائے رات نے اتنی بت اتنے کیوں کی ہے اتنی بت اتنے کیوں کی ہے بت اوپر اپنے شریکے ہے ہاتھ نال غصے ہو رہے ہیں یہ چیمنی نہیں یہ جو دیوا اس کی بت اتنے کیوں کی ہے زیادہ کیوں کی ہے وہ بندہ آ سوچیا بت جڑا چراغ گا اس کی بت اوپر تو اپنی بیوی نالے خفے ہوتے پہ اس میں کہہ دینا ہے وہ واپس چلا گیا وہ دور چلا گیا آسمان غنی رضی اللہ تعالیٰ فارغ ہوئے دروازے دروازہ کھولے تکیا بڑے دوروں جا رہے ہیں نوجوان ہاں جی کیسے آئے تھے نبی علیہ الصلوۃ والسلام سن بھیجا سی آپ اسی طریقے نے نسن شروع ہو گئے نس نس کے اس کے قریب آ گئے کیا آخیا میرے آقا سن کہنے لگے جی میں کوئی تھوڑا جہا تکلیفہ بھی چکا پریشانی ہے مینوں ہے تو کچھ میری مدد کی جائے انہیں بازو سی پکڑیا نال لے گئے بڑے دور نکل گئے اگے تکیا تو جناب بڑا وا اونٹا کا قافلہ مال خزانے نہ لدیا کا ہے نظر آیا وہ جڑی رسیاں سی ساری اس کے ہاتھ پوڑ وہ بندہ پریشان ہو گیا پریشان ہو گیا ایک ہی گل ہے چمڑی کی بت پرو تو اپنی بیوی نال ہے گرمی سردی کرتا این مال خزانے کے اونٹ لدے دے کہنے لگے جی مینوں تساں دی گل دی سمجھ نہیں آئی یہ کہ مہربانی ادھر میری کہ ماجرا ہے انہیں آخیا وہ اللہ دیا بندیا بس خدا دا خوف کھا خوف خوف کھا ہے وہ چیمنا چی وہ جڑی دیوے کی بت گئی جس تیل زیادہ خرچ ہوا اج کا حساب کتاب میں دینا میں بہت شکر گزار ہاں کہ اللہ تعالیٰ اور سرکار غوث پاک اپنے دیوانے اپنے جڑے عاشق ہوں انہوں نے مینوں گٹھے کر کے مینوں زیارت کروا چھوڑنا اج کل تو ایویں بھی میرے پیچھے بہت سارے لوگ لگے دے گل سمجھیا نہیں آئی سمجھ نہیں آئی ہے سارے آشو کتنے کٹھے کرنے ہیں میں دیدار بھی کر چھوڑنا تو تواڈے سے دعا بھی کر چھوڑنا ہوں ہاتھ باہر کڈو نا ذرا اور میں تمہیں دس دوا چینا سن بھارت دا ایٹمی پلانٹ اڈا دینا
ਕੀ ਕਰ ਦੇਣਾ ਉਡਾ ਦੇਣਾ ਕੀ ਕਰ ਦੇਣਾ ਉਡਾ ਦੇਣਾ ਕਿਸ ਉਡਾਣਾ ਚੇਨਾ ਸੁਣ ਔਰ ਗੱਲ ਹੋਰ ਵੀ ਦੱਸਾਂ ਜਿਹੜੀ ਜਿਹੜੀ ਜਗ੍ਹਾ ਤੇ ਈਰ ਮੇਰੀ ਗੱਲ ਸੁਣ ਕੇ ਨਿਓ ਇਹ 15-20-25 ਦਿਨਾਂ ਅੰਦਰ ਅੰਦਰ ਮੇਰੀ ਈਰ ਮੇਰੀ ਗੱਲ ਸੁਣ ਇਹ ਵਕਤ ਜਿਹੜਾ ਈਰ ਮੇਰੀ ਗੱਲ ਸੁਣ ਇਹ ਜਿਹੜਾ ਵਕਤ ਗੁਜ਼ਰਿਆ ਲੱਗਦਾ ਇਸੀ ਅੰਦਰ ਤੁਸੀਂ ਤਕਸੋ ਪਲਾਂਟ ਵੀ ਉੱਡ ਗਿਆ ਉਸਦੀ ਬਜਾਏ ਜਿਸ ਜਿਸ ਜਗ੍ਹਾ ਤੇ ਇਸਦਾ ਅਸਲਾ ਹੈ ਉਹ ਸਾਰੇ ਜਿਹੜੇ ਡੀਪੂ ਹਨ ਇਹ ਮੈਂ ਤੁਸਾਂ ਮੈਂ ਅਗਲੀ 11 ਮਹੀਨੇ ਤੋਂ ਦੱਸਾਂ ਉਹ ਡੀਪੂ ਵੀ ਉਡਾ ਦੇਣੇ ਔਰ ਸਮੁੰਦਰ ਅੰਦਰ ਇਸ ਉੱਪਰ ਥੋੜ੍ਹਾ ਟਾਈਮ ਲੱਗਦੀ ਸਮੁੰਦਰ ਅੰਦਰ ਜਿਤਨੇ ਬਹਿਰੀ ਬੇੜੇ ਉਹਨਾਂ ਵਿੱਚੋਂ ਮੈਨੂੰ ਅੱਗ ਨਿਕਲਦੀ ਨਜ਼ਰ ਆਉਂਦੀ ਦੂਆ ਜਨਾਬ ਸਮੁੰਦਰ ਅੰਦਰ ਜਿਤਨੇ ਵੀ ਲੋਕ ਹੈ ਨਾ ਬਹਿਰੀ ਬੇੜੇ 'ਚ ਇਹਨਾਂ ਦੀਆਂ ਜਿਹੜੀਆਂ ਲਾਸ਼ਾਂ ਹੈਗੀਆਂ ਇਹ ਮੱਛੀਆਂ ਖਾ ਸਨ ਕੌਣ ਖਾ ਸਨ ਮੱਛੀਆਂ ਖਾ ਸਨ ਇਹ ਹੁਣ ਸਮੁੰਦਰੀ ਜਿਹੜੇ ਮਾਮਲਾਤ ਹੈਗੇ ਇਹ ਵੀ ਹੁਣੇ ਤੁਹਾਡਾ ਕੰਮ ਵੀ ਹੋ ਗਿਆ ਤਾਂ ਮੇਰਾ ਵੀ ਹੋ ਗਿਆ ਤਾਂ ਸੁਬਹਾਨ ਅੱਲਾ ਮਾਸ਼ਾ ਅੱਲਾ ਮੇਰੇ ਸੁਣੇ ਅੱਲਾ ਪਿਆਰੇ ਅੱਲਾ ਰਸੂਲ ਅੱਲਾ ਸੱਲੱਲਾਹੁ ਸੱਲਮ ਦੇ ਸਦਕੇ 'ਚ ਸਾਹਬਾ ਰਸੂਲ ਦੇ ਸਦਕੇ 'ਚ ਨਵਾਸਾ ਰਸੂਲ ਦੇ ਸਦਕੇ 'ਚ 1,24,000 ਕਮ ਪੇਸ਼ ਨਬੀਓ ਕੇ ਸਦਕੇ ਮੈਂ ਉਲਿਆ ਅੱਲਾ ਬਕਾਬਿਲਾ ਫਨਾਫਿਲਾ ਕੇ ਸਦਕੇ ਮੈਂ ਪਰਵਰਦਿਗਾਰ ਜਿਤਨੇ ਆਏ ਨੇ ਮੇਰੇ ਮੌਲਾ ਇਹਨਾਂ ਨਾਲ ਰਾਜ਼ੀ ਹੋ ਜਾ ਸੁਣਿਆ ਰਾਜ਼ੀ ਹੋ ਜਾ ਮੇਰੇ ਮਾਲਕ ਰਾਜ਼ੀ ਹੋ ਜਾ ਮੇਰੇ ਮਾਲਕ ਰਾਜ਼ੀ ਹੋ ਜਾ ਇਹਨਾਂ 'ਤੇ ਕਰਮ ਫਰਮਾ ਦੇ ਇਹਨਾਂ 'ਤੇ ਮਿਹਰਬਾਨੀ ਫਰਮਾ ਦੇ ਇਹਨਾਂ ਦੀਆਂ ਤਕਲੀਫਾਂ ਮੁਸੀਬਤਾਂ ਪਰੇਸ਼ਾਨੀਆਂ ਦੂਰ ਫਰਮਾ ਦੇ ਪਰਵਰਦਿਗਾਰ ਇਹਨਾਂ ਨੂੰ ਖੁਸ਼ੀਆਂ ਤਾ ਫਰਮਾ ਦੇ ਮੇਰੇ ਮੌਲਾ ਹਰ ਚੀਜ਼ ਕੋਲੋਂ ਤੰਗਣ ਮੇਰੇ ਮੌਲਾ ਇਹਨਾਂ ਦੀਆਂ ਤੰਗੀਆਂ ਦੂਰ ਫਰਮਾ ਇਹਨਾਂ 'ਤੇ ਕਰਮ ਨਵਾਜ਼ੀ ਫਰਮਾ ਇਹਨਾਂ 'ਤੇ ਬਰਕਤ ਫਰਮਾ ਮੇਰੇ ਮੌਲਾ ਫਜ਼ਲ ਫਰਮਾ ਜਿਹੜੇ ਬਿਮਾਰ ਇਹਨਾਂ ਨੂੰ ਸ਼ਫਾ ਅਤਾ ਫਰਮਾ ਜਿਹੜੇ ਨਮਾਜ਼ ਨਹੀਂ ਪੜ੍ਹਦੇ ਨਮਾਜ਼ ਪੜ੍ਹਨ ਦੀ ਹਦਾਇਤ ਅਤਾ ਫਰਮਾ ਮੇਰੇ ਮੌਲਾ ਜਿਹਨਾਂ ਅੰਦਰ ਰਿਜ਼ਕ ਦੀ ਕਮੀ ਇਹਨਾਂ ਨੇ ਰਿਜ਼ਕ ਅਤਾ ਫਰਮਾ ਮੇਰੇ ਮੌਲਾ ਇਹਨਾਂ ਨੂੰ ਕਿਸੇ ਚੀਜ਼ਾਂ ਦੀ ਕੋਈ ਕਮੀ ਨਾ ਦੇਈ ਮੇਰੇ ਮਾਲਕ ਦਾ ਖਾਲਕ ਆਪਣੇ ਮਹਿਬੂਬ ਦੇ ਸਦਕੇ 'ਚ ਜਿਹੜੇ ਜਿਹੜੇ ਚਿਹਰੇ ਮੈਨੂੰ ਨਜ਼ਰ ਆਉਂਦੇ ਨੇ ਜਿਹੜੀਆਂ ਬੀਬੀਆਂ ਬੈਠੀਆਂ ਮਾਈਆਂ ਬੈਠੀਆਂ ਉੱਤੇ ਥੱਲੇ ਇੱਧਰ ਮੇਰੇ ਮੌਲਾ ਪਰਵਰਦਿਗਾਰ ਜਿੱਧਰੇ ਵੀ ਬੈਠੇ ਹੋ ਸਾਰਿਆਂ 'ਤੇ ਫਜ਼ਲ ਫਰਮਾ ਦੇ ਕਰਮ ਨਵਾਜ਼ੀ ਫਰਮਾ ਦੇ ਜੋ ਮੰਗਣੇ ਨੇ ਇਹਨਾਂ ਨੂੰ ਉਤਾਹ ਕਰ ਦੇ ਮੇਰੇ ਮੌਲਾ ਖਾਲੀ ਝੋਲੀ ਲੈ ਕੇ ਆਏ ਤਾਂ ਪੜ੍ਹ ਕੇ ਜਾਵਣ ਪਰਵਰਦਿਗਾਰ ਬਚਾਓ ਇਤਨੇ ਦੂਰ ਤੋਂ ਵਸੀਮ ਚੱਲਦਾ ਲੋਂਦਰਨ ਤੋਂ ਪਰਵਰਦਿਗਾਰ ਇੱਥੇ ਆਇਆ ਇਹ ਬੈਠਿਆ ਦਾ ਅਹਿਮਦ ਹਸਨ ਪਰਵਰਦਿਗਾਰ ਦੋਵੇਂ ਮੇਰੇ ਨਾਲ ਬੜੀ ਮੁਹੱਬਤ ਫਰਮਾਉਂਦੇ ਨੇ ਪਰਵਰਦਿਗਾਰ ਇਹਨਾਂ 'ਤੇ ਫਜ਼ਲ ਫਰਮਾ ਦੇ ਇਹ ਦੋ ਨੈਥਾਨ ਬੈਠੇ ਨੇ ਪਰਵਰਦਿਗਾਰ ਇਹਨਾਂ 'ਤੇ ਵੀ ਫਜ਼ਲ ਫਰਮਾ ਦੇ ਦਿਨ ਦੁਗਣਾ ਰਾਤ ਚੁਗਣੀ ਇਹਨਾਂ ਤਰੱਕੀਆਂ ਕਾਮਯਾਬੀਆਂ ਕਾਮਰਾਨੀਆਂ ਤਾਂ ਫਰਮਾ ਦੇ ਔਰ ਪਿੱਛੇ ਹੋਰ ਮੇਰਾ ਦੋਸਤ ਇੱਕ ਬੱਚਾ ਬੈਠਿਆ ਪਰਵਰਦਿਗਾਰ ਇਸ ਉੱਤੇ ਵੀ ਫਜ਼ਲ ਫਰਮਾ ਦੇ ਇਹ ਕਿਬਲਾ ਹਜ਼ਰਤ ਸਾਹਿਬ ਨਾਲ ਆਇਆ ਪਰਵਰਦਿਗਾਰ ਇਸ ਉੱਤੇ ਵੀ ਫਜ਼ਲ ਫਰਮਾ ਦੇ ਨਜ਼ੀਰ ਸਾਹਿਬ ਪਿੱਛੇ ਬੈਠੇ ਨੇ ਉਹ ਬੱਚਾ ਬੈਠਿਆ ਦਾ ਬੱਚਾ ਆਸੋ ਬੈਠਿਆ ਦਾ ਬੱਚਾ ਮਾਜਦ ਬੈਠਿਆ ਦਾ ਪਰਵਰਦਿਗਾਰ ਇਸ ਉੱਤੇ ਵੀ ਫਜ਼ਲ ਫਰਮਾ ਦੇ ਬੱਚਾ ਮੋਹਸਨ ਬੈਠਿਆ ਦਾ ਉਸ ਉੱਤੇ ਵੀ ਫਜ਼ਲ ਫਰਮਾ ਦੇ ਕਰਮ ਨਵਾਜ਼ੀ ਫਰਮਾ ਦੇ ਮੇਰੇ ਮਾਲਕ ਦਾ ਖਾਲਕ ਮੇਰੇ ਮੌਲਾ ਸਭਨਾਂ ਨਾਲ ਰਾਜ਼ੀ ਹੋ ਜਾ ਮੇਰੇ ਮੌਲਕ ਇਹ ਬੈਠੇ ਨੇ ਪਰਵਰਦਿਗਾਰ ਉਹ ਬੱਚਾ ਬੈਠਿਆ ਬਾਬਾ ਬੈਠਿਆ ਉਹ ਬੈਠਿਆ ਬੈਠਿਆ ਇਹ ਤੁਹਾਡੀ ਕੁਰਸੀ ਦੀ ਹੈ ਕਿਆ ਸ਼ਾਨ ਹੈ ਮੇਰੇ ਮਾਲਕ ਦਾ ਖਾਲਕ ਮਿਹਰਬਾਨੀ ਫਰਮਾ ਦੇ ਇਹਨਾਂ ਉੱਤੇ ਵੀ ਪਰਵਰਦਿਗਾਰ ਇਹ ਬੱਚਾ ਬੈਠਿਆ ਇਹਦੀ ਕਰੋ ਬਿਮਾਰ ਹੈ ਪਰਵਰਦਿਗਾਰ ਉਸਨੂੰ ਸਿਹਤ ਅਤਾ ਫਰਮਾ ਦੇ ਇਧਰ ਇਹ ਖਲੀਫਾ ਸਾਹਿਬ ਬੈਠੇ ਨੇ ਪਰਵਰਦਿਗਾਰ ਉਹ ਖਲੀਫਾ ਸਾਹਿਬ ਦਾ ਬੱਚਾ ਦਰਵਾਜ਼ਾ ਹੀ ਖਲੋਤਾ ਦਾ ਪਰਵਰਦਿਗਾਰ ਇਹਨਾਂ 'ਤੇ ਵੀ ਮਿਹਰਬਾਨੀ ਫਰਮਾ ਦੇ ਇਹ ਜਿਹੜੇ ਮੰਗੜ ਸਾਹਿਬ ਬੈਠੇ ਨਾਲ ਇਹਨਾਂ ਦੇ ਦੋਸਤ ਪਰਵਰਦਿਗਾਰ ਪੀਰ ਸਾਹਿਬ ਆਏ ਬੜੇ ਪੀਰ ਸਾਹਿਬ ਦਾ ਸਾਇਆ ਸਾਡੇ ਸਿਰ 'ਤੇ ਕਾਇਮ ਦੇਮ ਫਰਮਾ ਇਹਨਾਂ ਦੀ ਮੰਜ਼ਿਲ ਆਸਾਨ ਫਰਮਾ ਮੇਰੇ ਮੌਲਾ ਪਰਵਰਦਿਗਾਰ ਪਰੇਸ਼ਾਨੀਆਂ ਦੂਰ ਫਰਮਾ ਉਹ ਬੱਚੇ ਆਏ ਨੇ ਮਦਰਸੇ ਜੋ ਕਾਮਲ ਨੇ ਸੰਗੀ ਪਰਵਰਦਿਗਾਰ ਇਹਨਾਂ ਸਾਰਿਆਂ 'ਤੇ ਵੀ ਫਜ਼ਲ ਫਰਮਾ ਦੇ ਜਿਤਨੇ ਵੀ ਬੱਚੇ ਬੈਠੇ ਨੇ ਹੋਰ ਜਿਹੜੇ ਬਜ਼ੁਰਗ ਬੈਠੇ ਹਨ ਸ਼ਹੀਦ ਬੜਾ ਪਰੇਸ਼ਾਨ ਹੈ ਮੇਰੇ ਮੌਲਾ ਸ਼ਹੀਦ ਮੇਰੇ ਮੌਲਾ ਇਸ ਉੱਤੇ ਵੀ ਮਿਹਰਬਾਨੀ ਫਰਮਾ ਦੇ ਮਿਹਰਬਾਨੀ ਫਰਮਾ ਦੇ ਮੇਰੇ ਮੌਲਾ ਸ਼ੁਕਰੀਆ ਇਸ 'ਤੇ ਆਉਂਦਾ ਮੇਰੇ ਮੌਲਾ ਹੋਰ ਪਿੱਛੇ ਬੱਚੇ ਬੈਠੇ ਨੇ ਪਰਵਰਦਿਗਾਰ ਉਹ ਮੇਰਾ ਵੀਰ ਬੈਠਿਆ ਦਾ ਪਰਵਰਦਿਗਾਰ ਉਸਦੇ ਵੀ ਫਜ਼ਲ ਫਰਮਾ ਦੇ ਉਹ ਕੈਮਰੇ ਵਾਲਾ ਵੀ ਬੜਾ ਸੀਰੀਅਲ ਆਉਂਦਾ ਪਿਆ ਜਿਹੜਾ ਸੀਰੀਅਲ ਆਵੇ ਉਹ ਹਫ਼ਤਾ ਵੀ ਨਹੀਂ ਕੱਢਣਾ ਮੇਰੇ ਮੌਲਾ ਉਸਦੇ ਵੀ ਫਜ਼ਲ ਫਰਮਾ ਦੇ ਮੇਰੇ ਮੌਲਾ ਰਹਿਮ ਫਰਮਾ ਦੇ ਹੋਰ ਪਿੱਛੇ ਬੱਚੇ ਬੈਠੇ ਨੇ ਉਹ ਬੈਠੇ ਸ਼ੁਐਬ ਬੈਠਿਆ ਦਾ ਪਰਵਰਦਿਗਾਰ ਸਭ 'ਤੇ ਫਜ਼ਲ ਫਰਮਾ ਦੇ ਮੇਰੇ ਮੌਲਾ ਭਾਈ ਮੀਰ ਬੈਠਿਆ ਦਾ ਪਰਵਰਦਿਗਾਰ ਇਸਦੇ ਵੀ ਮਿਹਰਬਾਨੀ ਫਰਮਾ ਦੇ ਹੋਰ ਬੱਚੇ ਪਿੱਛੇ ਬੈਠੇ ਨੇ ਕੋਈ ਵੀ ਐਸਾ ਚਿਹਰਾ ਨਹੀਂ ਜਿਸ ਵਾਸਤੇ ਪਰਵਰਦਿਗਾਰ ਜੋ ਕੁਝ ਮੰਗਦਾ ਨਾ ਹੋਵੇ ਇਲਤਜਾ ਕਰਦਾ ਨਾ ਹੋਵੇ ਮੇਰੇ ਮੌਲਾ ਸਾਰਿਆਂ ਦੇ ਫਜ਼ਲ ਫਰਮਾ ਦੇ ਇਹ ਪਿੱਛੇ ਪਰਵਰਦਿਗਾਰ ਚਿਹਰੇ ਬੈਠੇ ਨੇ ਇੱਧਰ ਬੈਠੇ ਨੇ ਉਹ ਬੈਠੇ ਨੇ ਸਿਰ ਤਲੇ ਕਰਕੇ ਬੈਠੇ ਨੇ ਮੇਰੇ ਮੌਲਾ ਇਹਨਾਂ 'ਤੇ ਵੀ ਫਜ਼ਲ ਫਰਮਾ ਦੇ ਮਿਹਰਬਾਨੀ ਫਰਮਾ ਦੇ ਮੇਰੇ ਮਾਲਕ ਦਾ ਖਾਲਕ ਇਹਨਾਂ ਵਾਸਤੇ ਸਾਰੇ ਦਰਵਾਜ਼ੇ ਖੋਲ੍ਹ ਦੇ ਮੇਰੇ ਮੌਲਾ ਜਿਸ ਕੋਲ ਕਾਰਨ ਇਸ ਨੂੰ ਕਾਰ ਅਤਾ ਫਰਮਾ ਮੇਰੇ ਮੌਲਾ ਜਿਸ ਉੱਤੇ ਕਰਜ਼ਾ ਕਰਜ਼ੇ ਸੀ ਖਲਾਸੀ ਅਤਾ ਫਰਮਾ ਮੇਰੇ ਮੌਲਾ ਰਿਜ਼ਕ ਦੀ ਆਜ਼ਾਦੀ ਫਰਮਾ ਦੇ ਮੇਰੇ ਮੌਲਾ ਮਿਹਰਬਾਨੀ ਬਰਕਤ ਫਰਮਾ ਦੇ ਮੇਰੇ ਮੌਲਾ ਫਜ਼ਲ ਫਰਮਾ ਦੇ ਬੱਚਾ ਬੈਠਿਆ ਮੇਰੇ ਮੌਲਾ ਬੜੀ ਮੁਹੱਬਤ ਫਰਮਾਉਂਦਾ ਮੇਰੇ ਮੌਲਾ ਕਰਮ ਨਵਾਜ਼ੀ ਫਰਮਾ ਦੇ ਮੇਰੇ ਮਾਲਕ ਦਾ ਖਾਲਕ ਸਭ ਦੇ ਨਾਲ ਮਿਹਰਬਾਨੀ ਫਰਮਾ ਦੇ ਮੇਰੇ ਮੌਲਾ ਮਾਲਕ ਇਹਨਾਂ ਉੱਤੇ ਮਿਹਰਬਾਨੀ ਫਰਮਾ ਦੇ ਮੇਰੇ ਮਾਲਕ ਦਾ ਖਾਲਕ ਇਹਨਾਂ ਦੀਆਂ ਝੋਲੀਆਂ ਜਿਹੜੀਆਂ ਪਰਵਰਦਿਗਾਰ ਹਰ ਚੀਜ਼ ਨਾਲ ਮਾਲ ਫਰਮਾ ਦੇ ਇਹਨਾਂ ਦੀਆਂ ਗਲਤੀਆਂ ਕਤਾਈਆਂ ਮਾਫ਼ ਫਰਮਾ ਦੇ ਮਾਫ਼ ਫਰਮਾ ਦੇ
ਮਾਂ ਫਰਮਾ ਦੇ, ਜਿਹੜੇ ਬਿਮਾਰ ਹਨ ਉਹਨਾਂ ਨੂੰ ਸ਼ਫਾਏ ਕਾਮਲਾ ਅਤਾ ਫਰਮਾ, ਪਰਵਰਦਿਗਾਰ ਉਹਨਾਂ ਨੂੰ ਠੀਕ ਫਰਮਾ ਮੇਰੇ ਮੌਲਾ, ਠੀਕ ਫਰਮਾ ਮੇਰੇ ਮੌਲਾ। ਮੂਵੀ ਵਾਲੇ ਬੱਚੇ ਖਲੋਤੇ ਹਨ, ਪਰਵਰਦਿਗਾਰ ਕਾਮਲ ਦੇ ਮਦਰਸੇ ਦੇ ਮਾਮਲਾਤ ਹੀ, ਜਿਸ ਲੰਗਰ ਪਕਾਇਆ ਮੇਰੇ ਮੌਲਾ ਉਸ ਉੱਤੇ ਦੀ ਫਜ਼ਲ ਫਰਮਾ ਦੇ। ਮੂਵੀ ਵਾਲਿਆਂ 'ਤੇ ਪਰਵਰਦਿਗਾਰ ਇਹਨਾਂ ਦੀ ਵੀ ਫਜ਼ਲ ਫਰਮਾ ਦੇ। ਉਹ ਜ਼ਹੀਰ ਹੁਣ ਆਇਆ ਦੁਆ ਦੇ ਟਾਈਮ, ਉੱਪਰ ਇਹਦੀ ਵੀ ਹਾਜ਼ਰੀ ਲੱਗਣੀ ਸੀ, ਮੇਰੇ ਮੌਲਾ ਇਸ ਉੱਤੇ ਵੀ ਫਜ਼ਲ ਫਰਮਾ ਦੇ, ਮੇਰੇ ਮੌਲਾ ਮਿਹਰਬਾਨੀ ਫਰਮਾ ਦੇ, ਮੇਰੇ ਮਿਹਰਬਾਨੀ ਫਰਮਾ ਦੇ। ਖੈਰ ਖਲਕੇ ਨੂਰੀ ਅਸੀਂ ਲਾ ਇਲਾਹਾ ਇਲੱਲਾਹ।